ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਅੱਜ ਆਪਾਂ ਸਟੱਡੀ ਕਰਾਂਗੇ ਕਲਾਸ 9ਵੀਂ ਦਾ ਲੈਸਨ ਨੰਬਰ 3 ਨੈਟਵਰਕਿੰਗ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕੰਪਿਊਟਰ ਨੈਟਵਰਕਿੰਗ ਹੁੰਦੀ ਕੀ ਹੈ ਅਤੇ ਇਸ ਦੀ ਸ਼ੁਰੂਆਤ ਕਿਉਂ ਹੋਈ। ਕੰਪਿਊਟਰ ਨੈਟਵਰਕਿੰਗ ਅੱਜ ਦੇ ਸਮੇਂ ਵਿੱਚ ਇੱਕ ਸਥਾਨ ਤੋਂ ਦੂਜੇ ਸਥਾਨ ਤੱਕ ਡਾਟਾ ਤੇਜ਼ ਰਫ਼ਤਾਰ ਨਾਲ ਭੇਜਣ ਲਈ ਤੇਜ਼ ਸੰਚਾਰ ਚੈਨਲਾਂ ਦੀ ਲੋੜ ਪੈਂਦੀ ਹੈ। ਡਾਟਾ ਨੂੰ ਤੇਜ਼ੀ ਨਾਲ ਇੱਕ ਥਾਂ ਤੋਂ ਦੂਜੀ ਥਾਂ ਤੱਕ ਭੇਜਣ ਲਈ ਹੀ ਨੈਟਵਰਕਿੰਗ ਦੀ ਸ਼ੁਰੂਆਤ ਹੋਈ। ਨੈਟਵਰਕ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਦਾ ਇਕੱਠ ਹੁੰਦਾ ਹੈ ਜੋ ਕਿ ਆਪਸ ਵਿੱਚ ਤਾਰਾਂ, ਰੇਡੀਓ ਤਰੰਗਾਂ, ਟੈਲੀਫੋਨ ਲਾਈਨਾਂ ਦੁਆਰਾ ਜੁੜੇ ਹੁੰਦੇ ਹਨ। ਜਿੱਥੇ ਕੰਪਿਊਟਰਾਂ ਦੇ ਇਕੱਠ ਨੂੰ ਨੈਟਵਰਕ ਕਿਹਾ ਜਾਂਦਾ ਹੈ, ਉੱਥੇ ਹੀ ਜੋ ਕੰਪਿਊਟਰ ਨੈਟਵਰਕ ਨਾਲ ਨਹੀਂ ਜੁੜਿਆ ਹੁੰਦਾ ਉਸ ਨੂੰ ਇਕੱਲਾ ਕੰਪਿਊਟਰ ਜਾਂ ਸਟੈਂਡ ਅਲੋਨ ਕੰਪਿਊਟਰ ਕਿਹਾ ਜਾਂਦਾ ਹੈ। ਅੱਗੇ ਹੈ ਕੰਪਿਊਟਰ ਨੈਟਵਰਕ ਦੀ ਲੋੜ ਕਿਉਂ ਹੈ। ਨੈਟਵਰਕਿੰਗ ਦੀ ਲੋੜ ਦਾ ਮੁੱਖ ਕਾਰਨ ਇਸ ਦੁਆਰਾ ਡਾਟਾ ਦੀ ਸਾਂਝ ਅਤੇ ਅਦਲਾ ਬਦਲੀ ਕਰਨਾ ਹੈ। ਬਹੁਤ ਸਾਰੇ ਯੂਜ਼ਰ ਨਾਲ ਇੱਕੋ ਹਾਰਡਵੇਅਰ ਦੀ ਸਾਂਝ ਕਰਨ ਲਈ ਨੈਟਵਰਕ ਦੀ ਲੋੜ ਹੈ। ਫਾਈਲਾਂ ਦੀ ਸ਼ੇਅਰਿੰਗ ਜਾਂ ਸਾਂਝ ਕਰਨ ਲਈ ਨੈਟਵਰਕ ਦੀ ਲੋੜ ਹੈ। ਵੱਖ ਵੱਖ ਯੂਜ਼ਰਾਂ ਤੱਕ ਸੂਚਨਾ ਨੂੰ ਪਹੁੰਚਾਉਣ ਲਈ ਵੀ ਨੈਟਵਰਕ ਦੀ ਲੋੜ ਹੈ। ਅਲੱਗ ਅਲੱਗ ਜਗ੍ਹਾ 'ਤੇ ਬੈਠੇ ਯੂਜ਼ਰਾਂ ਨੂੰ ਇਕੱਠੇ ਗੇਮ ਖੇਡਣ ਦੀ ਆਗਿਆ ਦੇਣ ਲਈ ਵੀ ਨੈਟਵਰਕ ਦੀ ਜ਼ਰੂਰਤ ਹੈ। ਇੱਕੋ ਸਮੇਂ ਵਿੱਚ ਬਹੁਤ ਸਾਰੇ ਯੂਜ਼ਰਾਂ ਨੂੰ ਇੰਟਰਨੈਟ ਦੀ ਵਰਤੋਂ ਕਰਨ ਦੀ ਆਗਿਆ ਦੇਣ ਲਈ ਵੀ ਨੈਟਵਰਕ ਦੀ ਲੋੜ ਹੈ। ਈਮੇਲ ਭੇਜਣਾ ਜਾਂ ਵੀਡੀਓ ਕਾਨਫਰੰਸਿੰਗ ਕਰਨ ਲਈ ਵੀ ਨੈਟਵਰਕ ਦੀ ਜ਼ਰੂਰਤ ਪੈਂਦੀ ਹੈ। ਅੱਗੇ ਹੈ ਕੰਪਿਊਟਰ ਨੈਟਵਰਕ ਦੇ ਭਾਗ। ਕੰਪਿਊਟਰ ਨੈਟਵਰਕ ਵਿੱਚ ਉਹ ਹਿੱਸੇ ਮੌਜੂਦ ਹੁੰਦੇ ਹਨ ਜੋ ਕਿ ਘਰਾਂ, ਦਫ਼ਤਰਾਂ ਦੋਵੇਂ ਜਗ੍ਹਾ ਨੈਟਵਰਕ ਇੰਸਟਾਲ ਕਰਨ ਲਈ ਜ਼ਰੂਰੀ ਹੁੰਦੇ ਹਨ। ਜਿਵੇਂ ਸਭ ਤੋਂ ਪਹਿਲਾਂ ਹੈ ਕੰਪਿਊਟਰ। ਨੈਟਵਰਕ ਦਾ ਮੁੱਖ ਕੰਮ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਨਾ ਹੈ। ਇਹਨਾਂ ਕੰਪਿਊਟਰਾਂ ਵਿੱਚ ਉਹ ਸੌਫਟਵੇਅਰ ਹੋਣੇ ਜ਼ਰੂਰੀ ਹਨ ਜਿਨ੍ਹਾਂ ਨਾਲ ਉਹ ਨੈਟਵਰਕ ਨਾਲ ਜੁੜ ਸਕਣ। ਨੈਟਵਰਕਿੰਗ ਲਈ ਵਰਤੇ ਜਾਣ ਵਾਲੇ ਕੰਪਿਊਟਰ ਦੋ ਤਰ੍ਹਾਂ ਦੇ ਹੁੰਦੇ ਹਨ, ਕਲਾਇੰਟ ਜਾਂ ਨੋਡ ਅਤੇ ਸਰਵਰ। ਕਲਾਇੰਟ ਜਾਂ ਨੋਡ ਇੱਕ ਆਮ ਕੰਪਿਊਟਰ ਸਿਸਟਮ ਹੈ ਜੋ ਕਿ ਨੈਟਵਰਕ ਵਿੱਚ ਸਰੋਤਾਂ ਦੀ ਸਾਂਝ ਕਰਨ ਲਈ ਜੁੜਿਆ ਹੁੰਦਾ ਹੈ, ਅਤੇ ਸਰਵਰ ਇੱਕ ਸ਼ਕਤੀਸ਼ਾਲੀ ਕੰਪਿਊਟਰ ਹੈ। ਇਹ ਸੂਚਨਾ ਜਾਂ ਸਰੋਤਾਂ ਦੀ ਸਾਂਝ ਕਰਨ ਲਈ ਮਦਦ ਕਰਦੇ ਹਨ। ਇਹ ਦੂਸਰੇ ਹੋਰ ਨੋਡਸ 'ਤੇ ਕੰਟਰੋਲ ਕਰਦਾ ਹੈ। ਬੱਚੋ, ਹੁਣ ਆਪਾਂ ਕਲਾਇੰਟ ਅਤੇ ਸਰਵਰ ਨੂੰ ਇੱਕ ਉਦਾਹਰਣ ਰਾਹੀਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੁਪੋਜ਼ ਆਪਾਂ ਇੱਕ ਟੌਪਿਕ ਬਾਰੇ ਕੁਝ ਜਾਣਕਾਰੀ ਪ੍ਰਾਪਤ ਕਰਨੀ ਹੈ। ਉਸ ਲਈ ਆਪਾਂ ਟਾਈਪ ਕਰਾਂਗੇ www.google.com। ਤਾਂ ਆਪਾਂ ਕੀ ਕਰਦੇ ਹਾਂ, google.com ਦੇ ਸਰਵਰ ਨੂੰ ਇੱਕ ਰਿਕੁਐਸਟ ਭੇਜਦੇ ਹਾਂ। ਤਾਂ ਜੋ ਕੰਪਿਊਟਰ ਰਿਕੁਐਸਟ ਸੈਂਡ ਕਰਦਾ ਹੈ ਉਸ ਨੂੰ ਕਲਾਇੰਟ ਕਹਿੰਦੇ ਹੈ। ਜਦੋਂ ਰਿਕੁਐਸਟ ਸਰਵਰ ਕੋਲ ਜਾਂਦੀ ਹੈ ਤਾਂ ਸਰਵਰ ਕੋਲ ਇਹ ਜਾਣਕਾਰੀ ਇੱਕ ਡਾਟਾਬੇਸ ਵਿੱਚ ਸਟੋਰ ਹੁੰਦੀ ਹੈ। ਤਾਂ ਸਰਵਰ ਡਾਟਾਬੇਸ ਤੋਂ ਇਸ ਜਾਣਕਾਰੀ ਨੂੰ ਪ੍ਰਾਪਤ ਕਰਦਾ ਹੈ ਅਤੇ ਉਸ ਜਾਣਕਾਰੀ ਨੂੰ ਰਿਸਪੋਂਸ ਦੇ ਤੌਰ 'ਤੇ ਕਲਾਇੰਟ ਨੂੰ ਭੇਜ ਦਿੰਦਾ ਹੈ। ਅੱਗੇ ਹੈ ਨੈਟਵਰਕ ਇੰਟਰਫੇਸ ਕਾਰਡ, ਮਤਲਬ NIC। ਨੈਟਵਰਕ ਇੰਟਰਫੇਸ ਕਾਰਡ ਇੱਕ ਕੰਪਿਊਟਰ ਸਰਕਿਟ ਬੋਰਡ ਜਾਂ ਕਾਰਡ ਹੈ ਜੋ ਕਿ ਕੰਪਿਊਟਰ ਵਿੱਚ ਇੰਸਟਾਲ ਹੁੰਦਾ ਹੈ ਅਤੇ ਕੰਪਿਊਟਰ ਨੂੰ ਨੈਟਵਰਕ ਨਾਲ ਜੋੜਦਾ ਹੈ। ਇਹ ਕਾਰਡ ਸਰਵਰ ਅਤੇ ਕਲਾਇੰਟ ਦੋਵਾਂ ਵਿਚਕਾਰ ਸੰਬੰਧ ਬਣਾਉਂਦਾ ਹੈ। ਹਰੇਕ ਨੈਟਵਰਕ ਇੰਟਰਫੇਸ ਕਾਰਡ ਨਾਲ ਜੁੜੇ ਹੋਏ ਕਲਾਇੰਟ ਦਾ ਆਪਣਾ ਇੱਕ ਨੰਬਰ ਹੁੰਦਾ ਹੈ ਜਿਸ ਨੂੰ ਨੋਡ ਐਡਰੈਸ ਕਿਹਾ ਜਾਂਦਾ ਹੈ। ਇਹ ਕਾਰਡ ਦੋ ਤਰ੍ਹਾਂ ਦੇ ਹੁੰਦੇ ਹਨ, ਤਾਰਾਂ ਵਾਲਾ ਕਾਰਡ ਅਤੇ ਤਾਰਾਂ ਤੋਂ ਬਿਨਾਂ ਕਾਰਡ। ਤਾਰਾਂ ਵਾਲਾ ਨੈਟਵਰਕ ਇੰਟਰਫੇਸ ਕਾਰਡ ਡਾਟਾ ਦੇ ਟ੍ਰਾਂਸਫਰ ਅਤੇ ਸੰਚਾਰ ਲਈ ਕੇਬਲ ਅਤੇ ਕਨੈਕਸ਼ਨ ਦੀ ਵਰਤੋਂ ਕਰਦੇ ਹਨ, ਜਦਕਿ ਬਿਨਾਂ ਤਾਰਾਂ ਵਾਲਾ ਕਾਰਡ ਰੇਡੀਓ ਟੰਗਾਂ ਦੀ ਵਰਤੋਂ ਕਰਦੇ ਹੋਏ ਐਂਟੀਨਾ ਤੋਂ ਕਨੈਕਸ਼ਨ ਬਣਾਉਂਦਾ ਹੈ। ਇੰਟਰਫੇਸ ਕਾਰਡ ਜੋ ਕਿ ਕੰਪਿਊਟਰਾਂ ਵਿਚਕਾਰ ਲੋਕਲ ਏਰੀਆ ਨੈਟਵਰਕ ਰਾਹੀਂ ਡਾਟਾ ਸ਼ੇਅਰ ਕਰਨ ਲਈ ਵਰਤਿਆ ਜਾਂਦਾ ਹੈ ਨੂੰ ਤਾਰ ਵਾਲਾ ਕਾਰਡ ਕਿਹਾ ਜਾਂਦਾ ਹੈ। ਜਦਕਿ ਦੋ ਡਿਵਾਈਸਿਸ ਜੋ ਕਿ ਆਪਸ ਵਿੱਚ ਵਾਈਫਾਈ ਕਨੈਕਸ਼ਨ ਨਾਲ ਜੁੜੀਆਂ ਹੋਈਆਂ ਹਨ, ਅਗਰ ਉਹਨਾਂ ਵਿੱਚ ਡਾਟਾ ਟ੍ਰਾਂਸਫਰ ਕਰਨਾ ਹੈ ਤਾਂ ਬਿਨਾਂ ਤਾਰ ਵਾਲਾ ਇੰਟਰਫੇਸ ਕਾਰਡ ਵਰਤਿਆ ਜਾਂਦਾ ਹੈ।
ਜਦੋਂ ਅਸੀਂ ਆਪਣੇ ਦੋ ਮੋਬਾਈਲ ਵਾਈਫਾਈ ਕਨੈਕਸ਼ਨ ਨਾਲ ਆਪਸ ਵਿੱਚ ਜੋੜਦੇ ਹਾਂ ਤਾਂ ਬਿਨਾਂ ਤਾਰ ਵਾਲਾ NIC ਕਾਰਡ ਵਰਤਦੇ ਹਾਂ। ਇਸ ਲਈ ਕਿਸੇ ਵੀ ਡਿਵਾਈਸ ਨੂੰ ਇੰਟਰਨੈਟ ਨਾਲ ਜੋੜਨ ਲਈ NIC ਕਾਰਡ ਮਤਲਬ ਨੈਟਵਰਕ ਇੰਟਰਫੇਸ ਕਾਰਡ ਸਭ ਤੋਂ ਜ਼ਰੂਰੀ ਹੈ। ਉਸ ਤੋਂ ਬਾਅਦ ਹੈ ਹੱਬ। ਨੈਟਵਰਕਿੰਗ ਹੱਬ ਇੱਕ ਅਜਿਹਾ ਯੰਤਰ ਹੈ ਜੋ ਤੁਹਾਨੂੰ ਬਹੁਪੱਖੀ ਕੰਪਿਊਟਰਾਂ ਨੂੰ ਇਕੱਲੇ ਨੈਟਵਰਕ ਡਿਵਾਈਸ ਦੇ ਨਾਲ ਜੁੜਨ ਦੀ ਆਗਿਆ ਦਿੰਦਾ ਹੈ। ਸਧਾਰਨ ਰੂਪ ਵਿੱਚ ਹੱਬ ਇੱਕ ਪੋਰਟ ਤੋਂ ਪ੍ਰਾਪਤ ਹੋਏ ਡਾਟਾ ਨੂੰ ਡੁਪਲੀਕੇਟ ਕਰਨ ਦਾ ਕੰਮ ਕਰਦਾ ਹੈ। ਹੱਬ ਨਾਲ ਜੁੜੇ ਸਮੂਹ ਯੰਤਰਾਂ ਦੇ ਦਰਮਿਆਨ ਡਾਟਾ ਵੰਡ ਦੀ ਆਗਿਆ ਦਿੰਦਾ ਹੈ। ਉਸ ਤੋਂ ਬਾਅਦ ਹੈ ਰਾਊਟਰ। ਇਹ ਹਾਰਡਵੇਅਰ ਡਿਵਾਈਸ ਡਾਟਾ ਨੂੰ ਪ੍ਰਾਪਤ ਕਰਦਾ ਹੈ, ਪ੍ਰਾਪਤ ਕੀਤੇ ਡਾਟਾ ਦਾ ਨਿਰੀਖਣ ਕਰਕੇ ਉਸ ਹੀ ਨੈਟਵਰਕ ਵਿੱਚ ਜਾਂ ਦੂਸਰੇ ਨੈਟਵਰਕ ਵਿੱਚ ਅੱਗੇ ਭੇਜਦਾ ਹੈ। ਹੁਣ ਆਪਾਂ ਸਟੱਡੀ ਕਰਾਂਗੇ ਨੈਟਵਰਕ ਦੇ ਲਾਭ। ਸਭ ਤੋਂ ਪਹਿਲਾ ਲਾਭ ਹੈ ਡਾਟਾ ਅਤੇ ਸੂਚਨਾ ਦੀ ਸਾਂਝ। ਨੈਟਵਰਕ ਰਾਹੀਂ ਤੁਸੀਂ ਡਾਟਾ ਅਤੇ ਪ੍ਰੋਗਰਾਮਾਂ ਨੂੰ ਸਾਂਝਾ ਕਰ ਸਕਦੇ ਹੋ। ਇਹ ਤਾਂ ਹੀ ਸੰਭਵ ਹੈ ਕਿਉਂਕਿ ਸਾਰੀਆਂ ਫਾਈਲਾਂ ਕੇਂਦਰੀ ਕੰਪਿਊਟਰ ਮਤਲਬ ਸਰਵਰ ਉੱਤੇ ਸਟੋਰ ਹੁੰਦੀਆਂ ਹਨ ਅਤੇ ਸਰਵਰ ਇਹਨਾਂ ਫਾਈਲਾਂ ਨੂੰ ਸਾਂਝਾ ਕਰਦਾ ਹੈ। ਅੱਗੇ ਹੈ ਹਾਰਡਵੇਅਰ ਅਤੇ ਸੋਫਟਵੇਅਰ ਸ਼ੇਅਰਿੰਗ। ਨੈਟਵਰਕ ਦੇ ਅੰਦਰ ਹਾਰਡਵੇਅਰ ਅਤੇ ਸੋਫਟਵੇਅਰ ਨੂੰ ਆਸਾਨੀ ਨਾਲ ਸ਼ੇਅਰ ਕੀਤਾ ਜਾ ਸਕਦਾ ਹੈ। ਉਦਾਹਰਣ ਲਈ ਕਈ ਯੂਜ਼ਰਾਂ ਨੂੰ ਅਲੱਗ ਅਲੱਗ ਪ੍ਰਿੰਟਰ ਦੇਣ ਦੀ ਬਜਾਏ ਸਾਰੇ ਯੂਜ਼ਰਾਂ ਨੂੰ ਇੱਕ ਹੀ ਪ੍ਰਿੰਟਰ ਸ਼ੇਅਰ ਕੀਤਾ ਜਾ ਸਕਦਾ ਹੈ। ਅੱਗੇ ਹੈ ਸਸਤਾ ਸਾਧਨ। ਨੈਟਵਰਕਿੰਗ ਨਾਲ ਅਸੀਂ ਪ੍ਰਿੰਟਰ ਵਰਗੀਆਂ ਮਹਿੰਗੀਆਂ ਇਨਪੁੱਟ ਅਤੇ ਆਉਟਪੁੱਟ ਡਿਵਾਈਸਿਸ ਦੀ ਸਾਂਝ ਕਰ ਸਕਦੇ ਹਾਂ, ਜਿਸ ਕਾਰਨ ਸਾਰੇ ਸਿਸਟਮ ਦੀ ਕੀਮਤ ਘੱਟ ਜਾਂਦੀ ਹੈ। ਨੈਕਸਟ ਇਜ਼ ਕਮਿਊਨੀਕੇਸ਼ਨ ਮੀਡੀਆ। ਨੈਟਵਰਕ ਬਹੁਤ ਹੀ ਤੇਜ਼ ਸੰਚਾਰ ਮਾਧਿਅਮ ਮੁਹੱਈਆ ਕਰਵਾਉਂਦਾ ਹੈ। ਉਦਾਹਰਣ ਵਜੋਂ ਸਾਡੇ ਦੁਆਰਾ ਵਰਤੇ ਜਾਂਦੇ ਮੋਬਾਈਲ ਤੇਜ਼ ਕਮਿਊਨੀਕੇਸ਼ਨ ਮੀਡੀਆ ਦੇ ਉਦਾਹਰਣ ਹਨ। ਸਪੀਡ। ਨੈਟਵਰਕ 'ਤੇ ਨਿਰਭਰ ਕਰਦੇ ਹੋਏ ਨੈਟਵਰਕ ਦੇ ਅੰਦਰ ਬਹੁਤ ਤੇਜ਼ੀ ਨਾਲ ਫਾਈਲਾਂ ਨੂੰ ਸ਼ੇਅਰ ਅਤੇ ਟ੍ਰਾਂਸਫਰ ਕਰ ਸਕਦੇ ਹਾਂ। ਪਿਆਰੇ ਬੱਚਿਓ, ਅੱਗੇ ਹੈ ਕੰਪਿਊਟਰ ਨੈਟਵਰਕ ਦੀਆਂ ਹਾਨੀਆਂ। ਨੈਟਵਰਕ ਦੇ ਫੇਲ ਹੋਣ 'ਤੇ ਸਾਰੀਆਂ ਕੇਂਦਰੀ ਸੁਵਿਧਾਵਾਂ ਫੇਲ ਹੋ ਜਾਂਦੀਆਂ ਹਨ। ਨੈਟਵਰਕ ਨੂੰ ਮੈਨੇਜ ਕਰਨਾ ਔਖਾ ਹੁੰਦਾ ਹੈ। ਨੈਟਵਰਕ ਉੱਪਰ ਡਾਟਾ ਦੀ ਗਲਤ ਵਰਤੋਂ ਵੀ ਹੋ ਸਕਦੀ ਹੈ। ਇਸ ਲਈ ਸਿਕਿਉਰਿਟੀ ਦਾ ਖਤਰਾ ਨੈਟਵਰਕ 'ਤੇ ਹਮੇਸ਼ਾ ਮੌਜੂਦ ਹੁੰਦਾ ਹੈ। ਨੈਟਵਰਕ ਬਣਾਉਣਾ ਇੱਕ ਮਹਿੰਗਾ ਵਪਾਰ ਹੈ। ਕੇਬਲ ਅਤੇ ਹੋਰ ਹਾਰਡਵੇਅਰ ਖਰੀਦਣੇ ਅਤੇ ਬਦਲਣੇ ਥੋੜ੍ਹੇ ਔਖੇ ਹੁੰਦੇ ਹਨ। ਅੱਗੇ ਹੈ ਡਾਟਾ ਕਮਿਊਨੀਕੇਸ਼ਨ। ਜਦੋਂ ਦੋ ਜਾਂ ਦੋ ਤੋਂ ਜ਼ਿਆਦਾ ਕੰਪਿਊਟਰ ਆਪਸ ਵਿੱਚ ਸੰਚਾਰ ਮਾਧਿਅਮ ਰਾਹੀਂ ਡਾਟਾ ਦਾ ਆਦਾਨ ਪ੍ਰਦਾਨ ਕਰਦੇ ਹਨ ਤਾਂ ਇਸ ਨੂੰ ਡਾਟਾ ਕਮਿਊਨੀਕੇਸ਼ਨ ਕਿਹਾ ਜਾਂਦਾ ਹੈ। ਡਾਟਾ ਕਮਿਊਨੀਕੇਸ਼ਨ ਦੇ ਚਾਰ ਹਿੱਸੇ ਹੁੰਦੇ ਹਨ। ਸਭ ਤੋਂ ਪਹਿਲਾ ਹੈ ਸੈਂਡਰ, ਜੋ ਯੰਤਰ ਡਾਟਾ ਤਿਆਰ ਕਰਦਾ ਹੈ ਅਤੇ ਭੇਜਦਾ ਹੈ ਉਸਨੂੰ ਸੈਂਡਰ ਕਿਹਾ ਜਾਂਦਾ ਹੈ। ਰਸੀਵਰ, ਜੋ ਯੰਤਰ ਡਾਟਾ ਨੂੰ ਸੈਂਡਰ ਤੋਂ ਪ੍ਰਾਪਤ ਕਰਦਾ ਹੈ ਉਸਨੂੰ ਰਸੀਵਰ ਕਿਹਾ ਜਾਂਦਾ ਹੈ। ਮਾਧਿਅਮ, ਇਹ ਸੂਚਨਾ ਨੂੰ ਸੈਂਡਰ ਤੋਂ ਰਸੀਵਰ ਤੱਕ ਲੈ ਕੇ ਜਾਂਦਾ ਹੈ। ਅਤੇ ਪ੍ਰੋਟੋਕਾਲ, ਇਹ ਨਿਯਮ ਹੁੰਦੇ ਹਨ ਜਿਨ੍ਹਾਂ ਰਾਹੀਂ ਸੈਂਡਰ ਅਤੇ ਰਸੀਵਰ ਵਿਚਕਾਰ ਡਾਟਾ ਦਾ ਸੰਚਾਰ ਹੁੰਦਾ ਹੈ। ਸੈਂਡਰ ਮਤਲਬ ਸੂਚਨਾ ਭੇਜਣ ਵਾਲਾ, ਰਸੀਵਰ ਮਤਲਬ ਸੂਚਨਾ ਪ੍ਰਾਪਤ ਕਰਨ ਵਾਲਾ, ਮਾਧਿਅਮ ਜਿਸ ਰਾਹੀਂ ਸੂਚਨਾ ਦਾ ਆਦਾਨ ਪ੍ਰਦਾਨ ਹੁੰਦਾ ਹੈ। ਡਾਟਾ ਟ੍ਰਾਂਸਮਿਸ਼ਨ ਦੇ ਤਰੀਕੇ। ਡਾਟਾ ਟ੍ਰਾਂਸਮਿਸ਼ਨ ਦੇ ਤਰੀਕੇ ਤੋਂ ਮਤਲਬ ਹੈ ਸੈਂਡਰ ਅਤੇ ਰਸੀਵਰ ਵਿਚਕਾਰ ਡਾਟਾ ਕਿਵੇਂ ਫਲੋ ਕਰਦਾ ਹੈ। ਤਰੀਕੇ, ਡਾਟਾ ਭੇਜਣ ਦੇ ਤਿੰਨ ਤਰੀਕੇ ਹਨ, ਸਿੰਪਲੈਕਸ, ਹਾਫ ਡੁਪਲੈਕਸ ਅਤੇ ਫੁੱਲ ਡੁਪਲੈਕਸ। ਸਿੰਪਲੈਕਸ ਵਿੱਚ ਸੰਚਾਰ ਇੱਕ ਦਿਸ਼ਾਵੀ ਹੁੰਦਾ ਹੈ, ਇਸ ਵਿੱਚ ਸੂਚਨਾ ਸਿਰਫ ਇੱਕ ਹੀ ਦਿਸ਼ਾ ਵਿੱਚ ਜਾ ਸਕਦੀ ਹੈ। ਮੈਸੇਜ ਭੇਜਣ ਵਾਲਾ ਸੋਰਸ ਟ੍ਰਾਂਸਮਿਟਰ ਦੀ ਤਰ੍ਹਾਂ ਕੰਮ ਕਰਦਾ ਹੈ। ਇਹ ਰਿਸੀਵਰ ਨੂੰ ਡਾਟਾ ਚੈਨਲ ਦੁਆਰਾ ਮੈਸੇਜ ਭੇਜਦਾ ਹੈ। ਉਦਾਹਰਣ ਲਈ ਟੈਲੀਵਿਜ਼ਨ ਕਮਿਊਨੀਕੇਸ਼ਨ, ਜਿਸ ਵਿੱਚ ਤੁਸੀਂ ਆਵਾਜ਼ ਸੁਣ ਤਾਂ ਸਕਦੇ ਹੋ ਲੇਕਿਨ ਬੋਲ ਕੇ ਆਪਣੀ ਆਵਾਜ਼ ਟੈਲੀਵਿਜ਼ਨ ਵਿੱਚ ਭੇਜ ਨਹੀਂ ਸਕਦੇ। ਦੂਸਰਾ ਹੈ ਹਾਫ ਡੁਪਲੈਕਸ।
ਇਸ ਵਿੱਚ ਸੂਚਨਾ ਦੋਹਾਂ ਦਿਸ਼ਾਵਾਂ ਵਿੱਚ ਚੱਲ ਸਕਦੀ ਹੈ ਪਰ ਉਹ ਇੱਕੋ ਸਮੇਂ ਵਿੱਚ ਨਹੀਂ ਚੱਲ ਸਕਦੀ। ਦੂਸਰੇ ਸ਼ਬਦਾਂ ਵਿੱਚ ਜੇਕਰ ਇੱਕ ਸਿਸਟਮ ਕੋਈ ਸੂਚਨਾ ਭੇਜ ਰਿਹਾ ਹੈ ਤਾਂ ਦੂਸਰਾ ਸਿਸਟਮ ਸਿਰਫ ਪ੍ਰਾਪਤ ਕਰ ਸਕਦਾ ਹੈ, ਭੇਜ ਨਹੀਂ ਸਕਦਾ। ਉਦਾਹਰਣ ਲਈ ਵਾਕੀ ਟਾਕੀ ਜੋ ਕਿ ਪੁਲਿਸ ਅਤੇ ਫੌਜੀਆਂ ਦੁਆਰਾ ਵਰਤੀ ਜਾਂਦੀ ਹੈ। ਤੀਸਰਾ ਹੈ ਫੁੱਲ ਡੁਪਲੈਕਸ, ਇਸ ਵਿੱਚ ਸੂਚਨਾ ਇੱਕੋ ਸਮੇਂ ਉੱਤੇ ਦੋਨਾਂ ਦਿਸ਼ਾਵਾਂ ਵਿੱਚ ਸੰਚਾਰ ਕਰ ਸਕਦੀ ਹੈ, ਇਹ ਤੇਜ਼ ਸੰਚਾਰ ਪ੍ਰਦਾਨ ਕਰਵਾਉਂਦਾ ਹੈ ਜਿਵੇਂ ਟੈਲੀਫੋਨ ਸਿਸਟਮ। ਕਮਿਊਨੀਕੇਸ਼ਨ ਚੈਨਲ, ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਤੱਕ ਡਾਟਾ ਦੇ ਸੰਚਾਰ ਕਰਨ ਲਈ ਮਾਧਿਅਮ ਦੀ ਜ਼ਰੂਰਤ ਪੈਂਦੀ ਹੈ ਜਿਨ੍ਹਾਂ ਨੂੰ ਸੰਚਾਰ ਚੈਨਲ ਜਾਂ ਕਮਿਊਨੀਕੇਸ਼ਨ ਚੈਨਲ ਕਿਹਾ ਜਾਂਦਾ ਹੈ। ਇਹ ਮਾਧਿਅਮ ਦੋ ਤਰ੍ਹਾਂ ਦੇ ਹੁੰਦੇ ਹਨ, ਕੇਬਲ ਮਾਧਿਅਮ ਅਤੇ ਬ੍ਰੌਡਕਾਸਟ ਮਾਧਿਅਮ। ਕੇਬਲ ਜਿਸ ਵਿੱਚ ਟਵਿਸਟਿਡ ਪੇਅਰ ਕੇਬਲਸ, ਫਾਈਬਰ ਆਪਟੀਕਲਸ, ਅਤੇ ਬ੍ਰੌਡਕਾਸਟ ਮਾਧਿਅਮ ਜਿਸ ਵਿੱਚ ਮਾਈਕ੍ਰੋਵੇਵਸ, ਸੈਟੇਲਾਈਟ, ਰੇਡੀਓ ਜਾਂ ਇਨਫਰਾਰੈੱਡ ਸ਼ਾਮਿਲ ਹੈ। ਬੱਚੋ, ਉਮੀਦ ਹੈ ਤੁਹਾਨੂੰ ਇਹ ਪਾਠ ਚੰਗੀ ਤਰ੍ਹਾਂ ਸਮਝ ਆ ਗਿਆ ਹੋਵੇਗਾ। ਜੇਕਰ ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਅਤੇ ਵੱਧ ਤੋਂ ਵੱਧ ਸ਼ੇਅਰ ਕਰਨਾ। ਥੈਂਕ ਯੂ।